आ देखो कली बॉडी आपां मशीन ली है भी रोजी एदे नाल दी सत श्री अकाल दोस्तों असी चले हाँ लुधियाने स्विंग मशीन वेखन स्टिचिंग मशीन उत्थे जाके खरीदनी है तो आप घरों निकल चुके हैं हुण गाड़ी जाके देखते दस दें तुहानू किहो जिहा माहौल है की हिसाब किताब चलो चलते हैं आप लुधियाने हुण जाना गुरुद्वारे ਆਪਾਂ ਪਹੁੰਚ ਗਏ ਫਗਵਾੜੇ ਤੇ ਆ ਜੂਸ ਵਾਲੀ ਰੇੜੀ ਆ ਲਾਗੇ ਆਪਾਂ ਪੀਵਾਂਗੇ ਜੂਸ ਮਿਕਸ ਫਰੂਟ ਜੂਸ ਜੂਸ ਪੀ ਕੇ ਦੱਸਦੇ ਤੁਹਾਨੂੰ ਕਿਹੋ ਜਿਹਾ ਵਾ ਅਤੇ ਫਿਰ ਚੱਲਾਂਗੇ ਅੱਗੇ ਹੁਣ ਆ ਗਈ ਸਾਡੀ ਬੱਸ ਅਤੇ ਅਸੀਂ ਬੱਸ 'ਚ ਬਹਿ ਗਏ ਮਿਲਦੇ ਤੁਹਾਨੂੰ ਲੁਧਿਆਣੇ ਆਪਾਂ ਪਹੁੰਚ ਚੁੱਕੇ ਹਾਂ ਲੁਧਿਆਣੇ ਬੱਸ ਅੱਡੇ ਅਤੇ ਬੱਸ ਅੱਡੇ ਤੋਂ ਬਾਹਰ ਨਿਕਲ ਕੇ ਆਪਾਂ ਕਰ ਲੈਣਾ ਆਟੋ ਰਿਕਸ਼ਾ ਕਿੱਥੇ ਜਾਣਾ ਕਿੰਨੇ ਰੁਪਏ ਰਹਿਣ ਦੇ ਭਰਾ ਯਾਰ ਇੱਥੇ ਤਾਂ ਹੈਗਾ ਵਾ ਬਾਹਰ ਗਏ ਵੀਰ ਨੇ ਸਾਡੇ ਤੋਂ ਮੰਗਿਆ 100 ਰੁਪਈਆ ਆਪਾਂ ਮੋੜ ਤਰੋੜ ਕੇ 60 ਰੁਪਈਆਂ 'ਚ ਤੈਅ ਕਰ ਲਿਆ ਅਤੇ ਜਾ ਰਹੇ ਹਾਂ ਹੁਣ ਆਪਾਂ ਮਸ਼ੀਨੀ ਮਾਰਕੀਟ ਆਪਾਂ ਪੀ ਲਿਆ ਫਿਰ ਰਸਤੇ 'ਚ ਸੋਡਾ ਮੈਡਮ ਲੱਗੀ ਸੀਗੀ ਪਿਆਸ ਅਤੇ ਇਹਨਾਂ ਨੂੰ ਵੀ ਪਿਆ ਤਾ ਸੋਡਾ ਇਹਨਾਂ ਵਾਸਤੇ ਖਰੀਦਣੀ ਆਪਾਂ ਮਸ਼ੀਨ 'ਤੇ ਜਾ ਰਹੇ ਜਿੱਥੇ ਮਸ਼ੀਨੀ ਵੱਲ ਰਾਮ ਸਿੰਘ ਮਾਰਗ 'ਤੇ ਚੱਲਦਿਆਂ ਹੋਇਆਂ ਆਪਾਂ 100 ਮੀਟਰ ਚੱਲ ਕੇ ਆ ਦੇਖੋ ਇੱਥੇ ਆਪਾਂ ਤੁਰ ਜਾਣਾ ਲੈਫਟ ਇੱਥੋਂ ਸਿੱਧੇ ਰਾਹ ਨਹੀਂ ਜਾਣਾ ਲੈਫਟ ਵਾਲੇ ਰਸਤੇ ਮੁੜ ਜਾਣਾ ਵਾ ਆ ਦੇਖੋ ਸਾਹਮਣੇ ਤੁਹਾਨੂੰ ਊਸ਼ਾ ਦਾ ਸ਼ੋਅਰੂਮ ਨਜ਼ਰ ਆਊਗਾ ਊਸ਼ਾ ਦਾ ਸ਼ੋਅਰੂਮ ਆ ਸਾਹਮਣੇ ਜਦੋਂ ਲੈਫਟ ਨੂੰ ਮੁੜਾਂਗੇ ਆਪਾਂ ਉਸ ਤੋਂ ਬਾਅਦ 'ਚ ਫਿਰ ਲੈਫਟ ਲੈਣਾ ਆਪਾਂ ਆ ਤਕਰੀਬਨ 150 ਮੀਟਰ ਪੈਣਾ ਆਪਾਂ ਨੂੰ 150-200 ਮੀਟਰ ਆ ਬਰਗਰ ਵਾਲਾ ਲੱਗਾ ਹੋਇਆ ਸਾਹਮਣੇ ਇੱਥੋਂ ਫਿਰ ਰਾਈਟ ਵਾਲੀ ਗਲੀ 'ਚ ਜਾਣਾ ਆਪਾਂ ਅਤੇ ਉਸ ਤੋਂ ਅੱਗੇ ਜਾ ਕੇ ਆਪਾਂ ਨੂੰ ਆਹ ਮਸ਼ੀਨੀ ਮਾਰਕੀਟ ਆਪਣੀ ਸਾਰੀ ਚਾਲੂ ਹੋ ਗਈ ਆ ਦੇਖਦੇ ਹਾਂ ਮਸ਼ੀਨ ਕਿੱਥੋਂ ਲੈਣੀ ਆਪਾਂ ਵੀਰ ਜੀ ਕੋਈ ਵੀ ਬਾਹਰੋਂ ਆਉਂਦਾ ਇੱਕ ਗੱਲ ਜ਼ਰੂਰ ਨੋਟ ਕਰ ਲਓ ਸੰਡੇ ਅਤੇ ਮੰਡੇ 2 ਦਿਨ ਨਹੀਂ ਆਉਣਾ ਉਸ ਦਿਨ ਪੂਰੀ ਮਾਰਕੀਟ ਨਹੀਂ ਖੁੱਲ੍ਹਦੀ ਕੁਝ ਦੁਕਾਨਾਂ ਖੁੱਲ੍ਹਦੀਆਂ ਅੱਜ ਆ ਸੰਡੇ ਅਤੇ ਅਸੀਂ ਸੰਡੇ ਨੂੰ ਆਏ ਹਾਂ ਅਤੇ ਦੇਖ ਰਹੇ ਹਾਂ ਪੂਰੀ ਮਾਰਕੀਟ ਨਹੀਂ ਖੁੱਲ੍ਹੀ ਹੋਈ ਉਹ ਸਾਹਮਣੇ ਇੱਕ ਸ਼ੋਅਰੂਮ ਵੱਡਾ ਜਿਹਾ ਨਜ਼ਰ ਆ ਗਿਆ ਉੱਥੇ ਚੱਲ ਕੇ ਦੇਖਦੇ ਹਾਂ ਕੀ ਆ ਮਾਹੌਲ ਹਾਂਜੀ ਵੀਰ ਨਾਲ ਕਰਾਂਗੇ ਗੱਲ ਵੀਰ ਜੀ ਹਾਂਜੀ ਸਤਿ ਸ਼੍ਰੀ ਅਕਾਲ ਵੀਰ ਜੀ ਸਭ ਤੋਂ ਪਹਿਲਾਂ ਵੀਰ ਆਪਣਾ ਨਾਮ ਦੱਸੋ ਮੇਰਾ ਨਾਮ ਜਸਪਾਲ ਸਿੰਘ ਧੰਨਵਾਦ ਜੀ ਵੀਰ ਆਪਾਂ ਕਿਹੜੀ ਕਿਹੜੀ ਮਸ਼ੀਨ 'ਚ ਡੀਲ ਕਰਦੇ ਹਾਂ ਸਵਿੰਗ ਮਸ਼ੀਨ ਜੀ ਮੇਨ ਆਪਣਾ ਬ੍ਰਾਂਡ ਹੈਗਾ ਰੋਜੀ ਸਿਲਾਈ ਮਸ਼ੀਨ ਹਾਂਜੀ ਆਪਣੇ ਕੋਲ ਹਰ ਤਰ੍ਹਾਂ ਦੀ ਅੱਛਾ ਤੋਂ ਲੈ ਕੇ ਓਵਰਲਾਕ ਜਾਂ ਇੰਟਰਲੋਕ ਜਾਂ ਇੰਪੋਰਟਡ ਮਸ਼ੀਨ ਕੋਈ ਵੀ ਹਾਂਜੀ ਚਾਹੇ ਐਮਬਰਾਇਡਰੀ 'ਚ ਆ ਜਾਏ ਚਾਹੇ ਆਮ ਟੇਲਰ ਦੀ ਆ ਜਾਏ ਹਰ ਤਰ੍ਹਾਂ ਦੀ ਮਸ਼ੀਨ ਸਾਰੀਆਂ ਮਿਲ ਜਾਂਦੀਆਂ ਠੀਕ ਹੈ ਜੀ ਵੀਰ ਜੀ ਅਤੇ ਜਰਾ ਇੱਕ ਵਾਰ ਆਪਾਂ ਰੇਟ ਦੱਸ ਦਿਓ ਮੇਨ ਮੇਨ ਜਿੱਦਾਂ ਆਪਣੇ ਕੋਲ ਇਹੀ ਪਈਆਂ ਜਿਹੜੇ ਦਾ ਘਰ ਵਾਸਤੇ ਜ਼ਰੂਰਤ ਚਾਹੀਦੀ ਆ ਆਪਣੇ ਸ਼ੁਰੂ ਦੀ ਆ 3300-4000 ਤੱਕ ਪਈ ਹੈ ਹਾਂਜੀ ਉਸ ਵਾਰੀ ਕੱਟ ਰਹੀਆਂ ਅਤੇ ਲੈਣੀਆਂ 2400 ਵੀ ਸਟਾਰਟ ਹੈ ਹਾਂਜੀ ਜਿਹੜੀਆਂ ਵੱਡੀਆਂ ਮਸ਼ੀਨਾਂ ਨੇ ਜਾਂ ਰੋਜੀ 'ਚ ਲੈਣੀਆਂ 6000-6500 ਅੱਛਾ ਅਤੇ ਜੇ ਨੋਰਮਲ ਰੇਂਜ 'ਚ ਲੈਣੀਆਂ 4200 ਵਾਲੀ ਵੀ ਆਪਣੇ ਕੰਪਨੀ ਦੇ ਰਹਿੰਦੇ ਪਰ ਵੀ ਆਪਣਾ ਜਿਹੜਾ ਬ੍ਰਾਂਡ ਰੋਜੀ ਅੱਛਾ ਜੀ ਰੋਜੀ ਬ੍ਰਾਂਡ ਆਪਣਾ ਜੀ बाकी रिपेयर वगैरह मशीन करानी मतलब फटे फुटे या फिर मोटर वगैरह सारा कुछ इतना ठीक है भैया जी।
ਇੰਪੋਰਟਡ ਵਿੱਚ ਵੀ ਸਾਰੇ ਬ੍ਰਾਂਡ ਪਏ ਆ ਜਿੱਦਾਂ ਜੈਕ ਹੋ ਗਿਆ ਜਿੱਪੀ ਹੋ ਗਿਆ ਬ੍ਰਦਰ ਹੋ ਗਿਆ ਉਸ਼ਾ ਹੋ ਗਿਆ ਹਰ ਚੀਜ਼ ਹੈ ਠੀਕ ਹੈ ਮਸ਼ੀਨ ਵਿੱਚ ਜਿਵੇਂ ਡਿਜ਼ਾਈਨਿੰਗ ਮਸ਼ੀਨਾਂ ਹੁੰਦੀਆਂ ਖੁਸ਼ੀਆਂ ਦੇ ਗਲੇ ਡਿਜ਼ਾਈਨ ਜਾਂ ਐਮਬੋਡਰੀ ਵਾਲੀ ਕੰਪਿਊਟਰ ਸਭ ਮਸ਼ੀਨਾਂ ਠੀਕ ਹੈ ਵੀਰ ਜੀ ਅਤੇ ਜਿਹੜਾ ਤੁਸੀਂ ਮੈਨੂੰ ਇਹ ਦੱਸ ਦਿਓ ਕਿ ਆਪਣੇ ਕੋਲ ਜਿੱਦਾਂ ਇੰਪੋਰਟੈਂਟ ਮਸ਼ੀਨਾਂ ਜਿੱਦਾਂ ਆਪਣੇ ਕੋਲ ਡੋਕਸਰ ਪਈ ਆ ਇਹਦੇ ਨਾਲ ਦੀਆਂ ਆਪਣੇ ਕੋਲ ਸਟੈਂਡਰਡ ਵੀ ਮਿਲ ਜਾਂਦੀਆਂ ਹਾਂਜੀ ਉਹ ਵੀ ਮਿਲ ਜਾਂਦੀਆਂ ਅਤੇ ਕੀ ਰੇਂਜ ਦੱਸ ਦਿਓ ਇੱਕ ਐਸਟੀਮੇਟਡ ਜਾਂ ਵੀ 12-500 ਤੋਂ ਸਟਾਰਟ ਆ ਵੀ ਉਸ ਤੋਂ ਆਪਾਂ ਜੇ ਥੋੜ੍ਹੀ ਹੈਵੀ ਕਰਨੀ ਹੈ ਜਾਂ ਮੋਟਰ ਵਗੈਰਾ ਜਾਂ ਕੁਛ ਹੋਰ ਅੱਛਾ ਜੀ ਅਤੇ ਕਹਿਣ ਦਾ ਮਤਲਬ ਇਹ ਆ ਵੀ 12-500 ਤੱਕ ਆਪਾਂ ਨੂੰ ਮਿਲ ਜਾਵੇ ਕੰਪਲੀਟ ਮਿਲ ਨਵਾਂ ਹੋਏਗਾ ਸਾਰੇ ਅਸੈਸਰੀ ਨਵੀਂ ਹੋਏਗੀ ਹਾਂਜੀ ਮਸ਼ੀਨ ਪੁਰਾਣੀ ਠੀਕ ਹੈ ਜੀ ਕੋਈ ਗਰੰਟੀ ਵਰੰਟੀ ਵੀ ਦਿਓਗੇ ਉਹਦੀ ਨਾਲ ਮਤਲਬ ਪੁਰਾਣੀ ਦੀ 6 ਮਹੀਨੇ ਦੀ ਹੁੰਦੀ ਹੈ ਪੁਰਾਣੀ ਮੋਟਰ ਦੀ ਵੀ ਮਸ਼ੀਨ ਦੀ ਠੀਕ ਹੈ ਜੀ ਠੀਕ ਹੈ ਠੀਕ ਹੈ ਵੀਰ ਜੀ ਆਹ ਦੇਖ ਲਓ ਬਾਕੀ ਇਹ ਕੈਂਚੀਆਂ ਬਾਕੀ ਸਾਰੀ ਐਕਸੈਸਰੀ ਜਿੱਥੇ ਮਿਲ ਜਾਂਦੀ ਹੈ ਤੁਹਾਨੂੰ ਜੀ ਮੋਟਰਾਂ ਮਿਲ ਜਾਣਗੀਆਂ ਪ੍ਰੈਸਾਂ ਮਿਲ ਜਾਣਗੀਆਂ ਸਟੀਮ ਪ੍ਰੈਸ ਮਿਲ ਜੂਗੀ ਕੱਪੜੇ ਕੱਟਣ ਵਾਲੇ ਕਟਰ ਹੈ ਜੋ ਹੈ ਸਾਰਾ ਕੁਝ ਮਿਲ ਜੂਗਾ ਠੀਕ ਹੈ ਵੀਰ ਜੀ ਠੀਕ ਹੈ ਵੀਰ ਜੀ ਇੱਕ ਵਾਰ ਆਪਣਾ ਐਡਰੈਸ ਦੱਸ ਦਿਓ ਕਿੱਥੇ ਆਪਾਂ ਮੈਨੂੰ ਲੁਧਿਆਣੇ ਦੇ ਵਿੱਚ ਲੱਕੜ ਬਾਜ਼ਾਰ ਪੈਂਦਾ ਵਾ ਇਹ ਆਪਣਾ ਰੇਲਵੇ ਸਟੇਸ਼ਨ ਦੇ ਆਪਾਂ ਜੋ ਟਾਇਰ ਮਾਰਕੀਟ ਦੇ ਜੋ ਆਪਾਂ ਅੰਦਰ ਜਾਂਦੇ ਹਾਂ ਨਾ ਅੱਗੇ ਦੀ ਲੰਘਦੇ ਹਾਂ ਠੀਕ ਹੈ ਲੋਕਲ ਅੱਡੇ ਥਾਣੇ ਜਿਹਨੂੰ ਮਰਜ਼ੀ ਪੁੱਛ ਲਓ ਰੋਜ਼ੀ ਸਿਲਾਈ ਮਸ਼ੀਨ ਲੱਕੜ ਬਾਜ਼ਾਰ ਠੀਕ ਹੈ ਓਕੇ ਵੀਰ ਰੋਜੀ ਰੋਜੀ ਵੀਰ ਜੀ ਇਹਨਾਂ ਦਾ ਆਪਣਾ ਬ੍ਰਾਂਡ ਆ ਅਤੇ ਇਹਨਾਂ ਦੇ ਬ੍ਰਾਂਡ ਦੀ ਫੈਕਟਰੀ ਆਊਟਲੈਟ ਦੀ ਵੀ ਤਾਂ ਆਪਾਂ ਦਿਖਾਵਾਂਗੇ ਉੱਪਰ ਬਹੁਤ ਤਗੜਾ ਕਾਰਖਾਨਾ ਜਿੱਥੇ ਅਸੈਂਬਲ ਹੋ ਰਹੀਆਂ ਮਸ਼ੀਨਾਂ ਅਤੇ ਸਭ ਕੁਝ ਦਿਖਾਵਾਂਗੇ ਬਹੁਤ ਵਧੀਆ ਬਹੁਤ ਤਗੜੀ ਐਕਸੈਸਰੀਜ਼ ਆ ਵੀਰ ਕੋ ਹਰ ਇੱਕ ਚੀਜ਼ ਮਿਲਦੀ ਆ ਮਸ਼ੀਨ ਦੇ ਰਿਲੇਟਡ ਅਤੇ ਪੁਰਾਣੀਆਂ ਮਸ਼ੀਨਾਂ ਤੁਹਾਨੂੰ ਦਿਖਾ ਦਈ ਆ ਦੇਖੋ ਜੁਕੀ ਜੈਕ ਦੀਆਂ ਜਿਹੜੀਆਂ ਪੁਰਾਣੀਆਂ ਮਸ਼ੀਨਾਂ ਵੀ ਇੱਥੇ ਮਿਲ ਜਾਂਦੀਆਂ ਅਤੇ 6 ਮਹੀਨੇ ਦੀ ਗਰੰਟੀ ਲੈ ਲੈਂਦੇ ਆ 12,500 ਰੁਪਏ 'ਚ ਸਿਰਫ ਜਿਹੜਾ ਇੰਜਣ ਆ ਉਹ ਵੀ ਪੁਰਾਣਾ ਵਾ ਬਾਕੀ ਸਾਰੀ ਐਕਸੈਸਰੀਜ਼ ਨਵੀਂ ਫੱਟਾ ਮੋਟਰ ਸਾਰਾ ਕੁਛ ਨਵਾਂ ਲਾ ਕੇ ਦਿੰਦੇ ਆ ਅਤੇ ਵੀਰ ਜੀ ਬਹੁਤ ਵਧੀਆ ਸਰਵਿਸ ਆ ਵੀਰ ਹੋਣਾਂ ਦੀ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ HSB ਸਟਿਲ ਰੋਲਿੰਗ ਦੇ ਨਾਲ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਅਤੇ ਇਸ ਵੀਡੀਓ ਨੂੰ ਪੂਰਾ ਦੇਖਿਓ ਅਤੇ ਸ਼ੇਅਰ ਕਰ ਦਿਓ ਆਪਣੇ ਵਟਸਐਪ 'ਤੇ ਆਪਣੇ ਫੇਸਬੁੱਕ ਪੇਜਾਂ 'ਤੇ ਮੇਰਾ ਵੀ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਆ ਤੁਹਾਡੇ ਦੀ ਅਤੇ ਬਣੇ ਰਹੋ ਇਸ ਵੀਡੀਓ 'ਚ ਬਹੁਤ ਕੁਛ ਅੱਗੇ ਹੋਰ ਕੁਛ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆਹ ਦੇਖੋ ਮਸ਼ੀਨਾਂ ਹੀ ਮਸ਼ੀਨਾਂ ਪਈਆਂ ਵੀ ਦੇਖੋ ਰਿਪੇਅਰ ਹੋ ਰਿਹਾ ਆਹ ਗੋਦਾਮ ਦੇ ਵਿੱਚ ਜਾ ਰਹੇ ਸੀ ਦੇਖੋ ਜੀ ਫੱਟੇ ਹੀ ਫੱਟੇ ਇਹਨਾਂ ਕੋਲ ਬਹੁਤ ਤਕੜਾ ਕੰਮ ਹੈ ਜੀ ਲੁਧਿਆਣੇ ਦੇ ਵਿੱਚ ਇੱਧਰ ਬ੍ਰਦਰ ਦੀ ਇੱਧਰ ਸਭ ਇੰਪੋਰਟੈਂਟ ਮਸ਼ੀਨਾਂ ਪਈਆਂ ਆਹ ਦੇਖੋ ਸਾਰਾ ਕੁਛ ਆਹ ਬਈ ਇਹਨਾਂ ਦਾ ਕਾਰਖਾਨਾ ਆਹ ਤੇ ਵੇਖੋ ਮੋਡੀਫਿਕੇਸ਼ਨ ਹੋ ਰਹੀ ਓਵਰਲਾਕ ਦੀ ਆ ਮਿਸਤਰੀ ਵੀਰ ਜੀ ਸਾਡੇ ਆਹ ਵੇਖੋ ਜੀ ਮਸ਼ੀਨ ਧੋਣ ਵਾਸਤੇ ਇਹਨਾਂ ਨੇ ਲਾਈ ਖੋਲ ਕੇ ਦਿਖਾ ਦੇ ਅੱਛਾ ਜੀ ਆਇਲ ਸੇ ਹੁੰਦੀ ਹੈ ਆਇਲ ਤੋਂ ਧੋਲਦੇ ਆ ਜੀ ਮਸ਼ੀਨਾਂ ਹਾਂ ਵੇਖੋ ਵੀਰ ਜੀ ਇੱਥੇ ਨਵੀਆਂ ਵੀ ਤਿਆਰ ਕੀਤੀਆਂ ਜਾਂਦੀਆਂ ਅਤੇ ਰਿਪੇਅਰੇਬਲ ਵੀ ਆਹ ਕਾਰੀਗਰ ਲੱਗੇ ਹੋਏ ਨੇ ਬਹੁਤ ਤਕੜਾ ਕੰਮ ਆ ਵੀਰ ਜੀ ਦਾ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ ਜੇ ਮਸ਼ੀਨ ਦੀ ਰਿਕੁਆਇਰਮੈਂਟ ਆ ਆਹ ਦੇਖੋ ਖੁੱਲ੍ਹੀ ਬਾਡੀ ਆਪਾਂ ਮਸ਼ੀਨ ਲਈ ਆ ਵੀਰ ਰੋਜੀ ਇਹਦੇ ਨਾਲ ਦੀ ਲਿਫਾਫਾ ਉਜੜ ਜਾਂਦਾ ਹੈ ਬੜੀਆ ਸਾਫ ਦੇਖਣੇ ਲੱਗਦਾ ਹੈ ਦੇਖੋ ਇਹ ਬਾਡੀ ਹੈ ਜੀ ਆਪਣੀ ਮੈਨੂਫੈਕਚਰਿੰਗ ਆ ਵੀਰ ਦੀ ਠੀਕ
हाँ जी वीर जी, जे किसी ने इतों डिलीवर करवानी हो मशीन बाहर जिदा कितने कितने जगह पर डिलीवर कर रहे हैं? ऑल इंडिया, ऑल वर्ल्ड, ऑल वर्ल्ड, कनाडा, जैसे भी कहूँगे उसे कोरियर हो जाएगा। करके भी लड़ी टुट नहीं रही, बिलकुल बिलकुल कतारा च लगे हुए बंदे। देखो हुणे हुणे बंद ने बाहर जा रही दो तीन मशीन उषा से, बहुत वधिया काम आ वीर जी का। असी भी इतों मशीन लिया वा, बिल्कुल सैटिस्फाई है कस्टमर ना। किन्ने दी पत्ता मिल जाए दे दे एक दे दो। अच्छा जी, या देखिए हम चीज दे रही है, ये 18500